की कर कृपा मिले हर सोई। सत श्री अकाल मित्रों, की हाल चाल, कैम जी। लो भाई जी, आप ट्रिप कर लिया शुरू, तो अज आप चलने न्यूयॉर्क। ठीक है जी, तो आप तुम गड़ी गड़ी रखे अगर दिखाने किमें तो अच्छ मैं कला भाई जी बॉबटेल लैके चलना। बॉबटेल मतलब आप कल ट्रक न कहें, मैंने घरों फोन आ गया जब घर गल करिए। बॉबटेल भाई जी कले ट्रक न कहते, मतलब आप ट्रेलर नहीं लैके चलते, अब आप कल ट्रक लैके चले बॉर्डर पर अपना लगा हुआ ट्रेलर। जब तुम दस ना लास्ट वीक की कहते होंगे, चलो पहले यार्ड च बहर निकलते रोड से आगे गल्ला पता करते हैं। ठीक है जी, आप अगे हरी जाते अपने, ये मैंने छड़ गया यार्ड चो, ने मेरे अगे इन्हें निकल जाना, इन्हें राइट मुड़ जाना लाइटा तो आप लैफ्ट हो जाना। चलो मिलते फिर मित्रों रोड पर आ जाओ। लो भाई जी, आप आ गए हैं बॉर्डर पर। बॉर्डर तो जो पिछे है फ्लाइंग जे, जरा तुम अगे कभी विखाया ना ब्लॉग विखाया ना, आ देख सकते थी, तो यही अपना फ्लाइंग जी है। तो इतने हूँ मैं अपने विंडशील्ड वाटर लैना जी हवाई का ट्रक च, शीशा शीशा साफ करने ली। वो मैं इतों बाय किया, तो आप इतने अपना मैनीफेस्ट वगैरह बनाया। मैनीफेस्ट इन कहते बाई जी बॉर्डर क्रॉस करने ली, ये होंगे ये बनाई दा, ये आप उ आगे ऑफिसर को फड़ा देना, उन्हें अपने जान देना। तो आप बई मैं तुम दसन दिया, ये अपना ट्रेलर जो बई आप ड्रॉप किया लास्ट वीक, तुम पता ना अपने स्टॉम आया विंटर स्टॉम न्यूयॉर्क, और विंटर स्टॉम कह दें स्नो स्टॉम आया ही न्यूयॉर्क वाली साइड, मतलब जैसे तीन तीन चार चार फुट स्नो पई, तो उन्होंने ना हाईवे बंद करता ही, तो आ जरा लोड डिलीवर करना ही, ये करना न्यू जर्सी। ठीक है, न्यू जर्सी डिलीवर करना लोड, तो उन्होंने हाईवे बंद करता, तो फिर मुंडा ट्रेलर उत्थे अमरीका ही ड्रॉप कराया पंप से, तो उतो फिर वापस आ गया कला बॉब टिल लैके। सो आपां उतो ट्रेलर चुकना, इतों सारा 48 किलोमीटर बॉर्डर टप टपते सार ही, आप जितों ट्रेलर चुकना, आप उतो ट्रेलर चुक के सीधा जाना न्यू जर्सी। ठीक है जी, सो उत्थे चलते हैं। सो डिलीवरी तो कल सवेरे ही होनी है, टाइम राइड ना हो गया 2 बज गया, सो आप और अज 4 घंटे चलावे, फिर तुम अगे जाके दस दें। ठीक है जी, कोई औंत नहीं दिया, फिर तुम अगे जाके दसदा भाई जी, सवेरे डिलीवरी तो विखावे, मतलब पहला ट्रेलर चुकते हैं, पहला बॉर्डर क्रॉस करना, तो फिर आप ट्रेलर चुक के गल्लां बातें करते हैं। ठीक है जी, आ जाओ जुड़े रहो मित्रों, आ भी ब्लॉग के नाल, ये भी आप अपने लोग घेंट जहा बनावे। ठीक है जी, चलो जरा मैं बॉर्डर क्रॉस करना, बॉर्डर 2 किलोमीटर इतों। बॉर्डर पर आप आ गए हाँ, तो बॉर्डर पर लगी हाँ लैना, ये देख सकते जी लैना लगी हुई ने गोरा काला जापता है, कहना बारी उतर के वेखन दिया की चक्कर पै गया कि लैन लैन लैन, ये भी काला ही जापता वही भाई जी। वेट करो वेट, बॉर्डर आ बॉर्डर ने इतों घुमा के वापस घला दूगा कनेडा इन्नी ज्यादा काली बाई में। चलो वेट करते हैं, तुरी तुरी अपनी लैन, नाइस नाइस। चलो मित्रों मैं हम जरा बॉर्डर क्लीयर करा के फिर लो भाई स्नो वेखो थले कि ढेर लगे, इतने आया ही स्नो स्टॉम चंगा धक्कड़ जिन्होंने कहते ना, वे कल पता ही कि बढ़िया देखे अजे भी साइडा ने बर्फ बर्फ कि पई हुई। लो भाई पंप से आप आ गए हैं, ट्रक एंट्री वेख्या स्नो कि स्नो हूँ, इतने अपना ट्रेलर लभी है कितने लगा, आज ना ना लभो मेरे भरिया बया पंप पूरा देखो बर्फ से बर्फ पिघल ही आती भाई जी, टैंपरेचर हूँ इतने है 8 डिग्री हाँ, ताइए स्नो हम मिनट मिनट पिघल हूँ है। लभो लभो ट्रेलर एंड तो होंगी रिजर्व पार्किंग, एंड तो उत्थे जाने उत्थे कितने होगा, तो मैं इतने एक ही पहला ट्रेलर में भी ड्रॉप किया मैं याद है। बेचती होगी है नहीं है आओ रिजर्व पार्किंग और ही इतने भी नहीं है आ लगा ट्रेलर आ लगा अपना इतने हम अपना हुक करिए फिर चलते आज मैं हुक करना भाई ट्रेलर आप कर लिया तुम एक चीज़ विखा हूँ मैं तो आखो अपना ट्रेलर का बर्फ ही बर्फ जमी पी ये अपन लाने पैनी किसी तरीके अपन नहीं तो ड्राइव नहीं कर सकते टिकट मिल जानी अपन ये आप लाने आ गए पहले माड़ा जहा वाशरूम जाइए। ठीक है योदे आज आपने सबसे पहले घबराना नहीं है भाई मैं समझ नहीं लगे लाइए किमें लाना कि समझ नहीं लग रही
ਅੱਧਾ ਲਈਏ ਜੱਟੋ ਇਹਨੂੰ ਇਹਨੂੰ ਲੈ ਕੇ ਆਉਂਦੇ ਕੋਈ ਜਗਾੜ ਜਾਂ ਲਾਉਣ ਲਈ ਲਾਉਂਦੇ ਆ ਜੋ ਕਿਸੇ ਤਰੀਕੇ ਲੋ ਬਾਈ ਗੱਲ ਇੱਦਾਂ ਮੈਂ ਬਰਫ਼ ਤੋੜਨ ਦੀ ਕੋਸ਼ਿਸ਼ ਕੀਤੀ ਉਹਦਾ ਨੇੜਾ ਪੱਥਰ ਬਣਿਆ ਪਿਆ ਉਹਨੂੰ ਟੁੱਟਦੀ ਪਈ ਸੋ ਅੱਜ ਧੁੱਪ ਲੱਗੀ ਵਧੀਆ ਮੈਂ ਰਾਤਾਂ ਹੁਣ ਮੈਨੂੰ ਲੱਗਦਾ ਇੱਥੇ ਰੁਕਦੇ ਹਾਂ ਪੰਜ ਚਾਰ ਪੰਜ ਘੰਟੇ ਰੁਕਦੇ ਹਾਂ ਜੇ ਤਾਂ ਪਿਘਲ ਗਈ ਠੀਕ ਆ ਹੈ ਨਾ ਰਾਤ ਤੱਕ ਤਾਂ ਪਿਘਲ ਹੀ ਜਾਊਗੀ ਅਜੇ ਟਾਈਮ 3:15 ਹੋ ਜਾ 2-3 ਘੰਟੇ ਸੂਰਜ ਹੈਗਾ ਜੀ ਨਹੀਂ ਯਾਰ 5 ਵਜੇ ਨੇੜਾ ਹੋ ਜਾਂਦਾ ਅਤੇ 3:30 ਹੋ ਗਏ ਹੈ ਨਾ ਜਾਂ 1.5 ਘੰਟੇ 'ਚ ਪਿਘਲੂ ਕਿ ਨਹੀਂ ਪਿਘਲੂ ਵੇਖਦੇ ਹਾਂ 1.5 ਘੰਟਾ ਰੁਕਦੇ ਹਾਂ ਜੇ ਨਹੀਂ ਪਿਘਲੀ ਅਤੇ ਫਿਰ ਰਾਤੀ ਡਰਾਈਵ ਕਰਾਂਗੇ ਬਰੋ ਕਿਉਂਕਿ ਆਪਾਂ ਐਵਰੇਜ ਡਰਾਈਵ ਨਹੀਂ ਕਰ ਸਕਦੇ ਡਰਾਈਵ ਕੀਤੀ ਤਾਂ ਆਪਣਾ ਟਿਕਟ ਮਿਲੂਗੀ ਪੁਲਿਸ ਵਾਲਾ ਪੱਕਾ ਟਿਕਟ ਦਊਗਾ ਜੇ ਆਪਾਂ ਰੋਡ 'ਤੇ ਪਾਲਿਆ ਕਿਉਂਕਿ ਇਹ ਖਤਰਨਾਕ ਆ ਕਿਉਂਕਿ ਇਹਨਾਂ ਢੇਲੇ ਜੇ ਬਣ ਜਾਂਦੇ ਨਾ ਮੋਟੇ ਮੋਟੇ ਅਤੇ ਜਦੋਂ ਆਪਾਂ ਡਰਾਈਵ ਕਰਾਂਗੇ ਉੱਡ ਕੇ ਮਗਰਲੀ ਗੱਡੀ 'ਤੇ ਜਾ ਕੇ ਵੱਜ ਸਕਦੇ ਜਿਹੜੇ ਆਪਣੇ ਮਗਰ ਗੱਡੀ ਆਉਂਦੀ ਹੋਊਗੀ ਅਤੇ ਉਹਦੇ ਵੱਜੂਗਾ ਅਤੇ ਨੁਕਸਾਨ ਹੋਊਗਾ ਅਤੇ ਐਕਸੀਡੈਂਟ ਹੋਣ ਦਾ ਵੀ ਡਰ ਹੁੰਦਾ ਸੋ ਇਹਦੀ ਟਿਕਟ ਆ ਸੋ ਇਹ ਜਿੰਨਾ ਤੱਕ ਕਲੀਅਰ ਨਹੀਂ ਹੁੰਦੀ ਆਪਾਂ ਇੱਦਾਂ ਡਰਾਈਵ ਨਹੀਂ ਕਰ ਸਕਦੇ ਰੋਡ 'ਤੇ ਇਹ ਸਪੈਸ਼ਲੀ ਬਾਈ ਕਈ ਟਰੱਕ ਵਾਲਿਆਂ ਨੂੰ ਨਹੀਂ ਵੀ ਪਤਾ ਉਹ ਵੀ ਨਵਾਂ ਨਵਾਂ ਮੈਨੂੰ ਨਹੀਂ ਪਤਾ ਬਾਈ ਜਦੋਂ ਉਹ ਤੁਹਾਡੇ ਟ੍ਰੇਲਰ ਦੇ ਉੱਪਰ ਸਨੋਅ ਪਈ ਹੁੰਦੀ ਨਾ ਉਹਨੂੰ ਕਦੀ ਰੋਡ 'ਤੇ ਨਾ ਲੈ ਕੇ ਜਾਇਓ ਡਰਾਈਵ ਨਾ ਕਰਿਓ ਟਿਕਟ ਬਹੁਤ ਭੈੜੀ ਮਿਲਦੀ ਆ ਲਾਈਸੈਂਸ ਵੀ ਸਸਪੈਂਡ ਹੋ ਜਾਂਦਾ ਜੇ ਤਾਂ ਐਕਸੀਡੈਂਟ ਹੋ ਜਾਵੇ ਫਿਰ ਤੁਹਾਨੂੰ ਪਤਾ ਹੀ ਹੈ ਕਿ ਬਣਦਾ ਤਾਂ ਹੁਣ ਆਪਾਂ ਬਾਈ ਆਪਾਂ ਵੇਟ ਕਰਦੇ ਹਾਂ ਨਹੀਂ ਜਿੰਨਾ ਪਿਘਲਦੀ ਨਹੀਂ ਆ ਕਿਉਂਕਿ ਸਵੇਰੇ 7 ਵਜੇ ਡਿਲੀਵਰੀ ਆ ਅਤੇ ਇੱਥੋਂ ਕਿਲੋਮੀਟਰ ਆਪਣੇ 604 ਰਹਿ ਗਿਆ 604 ਮਤਲਬ 5.5 ਘੰਟੇ ਦੀ ਡਰਾਈਵ ਹੈਗੀ ਆ ਸੋ ਹਜੇ ਤਾਂ ਮੇਰੇ ਤੋਂ ਬੁੱਕ ਬਾਈ ਪਈ ਆ ਅਜੇ ਕਿੰਨੀ ਆ 9 ਘੰਟੇ ਦੀ ਬੁੱਕ ਮੇਰੇ ਤੋਂ ਪਈ ਆ ਮੈਨੂੰ ਲੱਗਦਾ 9 ਘੰਟੇ ਬੁੱਕ ਆਪਣੀ ਵੇਸਟ ਹੋਊਗੀ ਸੋ ਮੇਰਾ ਤਾਂ ਆਪਾਂ ਇੱਥੇ ਹੁਣ ਸਲੀਪ ਆਉਂਦੇ ਹਾਂ ਰਾਤੀ ਡਰਾਈਵ ਕਰਾਂਗੇ ਰਾਤੀ 12-1 ਵਜੇ ਬੁੱਕ ਹੋਏਗਾ ਆਵਰ ਆਪਣੇ ਵਾਪਸ ਆ ਜਾਣਗੇ ਦੁਬਾਰਾ ਸੋ ਆਪਾਂ ਉਦੋਂ ਡਰਾਈਵ ਕਰਦੇ ਹਾਂ ਅਤੇ ਤੁਹਾਨੂੰ ਆਪਾਂ ਅੱਗੇ ਉਦੋਂ ਦੱਸਦੇ ਹਾਂ ਕੀ ਬਣਦਾ ਉਹ ਦਿਨੇ ਤਾਂ ਨਹੀਂ ਮੈਂ ਡਰਾਈਵ ਕਰੂੰਗਾ ਦਿਨੇ ਖਤਰਾ ਰਾਤੀ ਕਰਾਂਗੇ ਰਾਤੀ ਉਦੋਂ ਤੱਕ ਜਾਂ ਪਿਘਲ ਵੀ ਜਾਊਗੀ ਟੈਂਪਰੇਚਰ ਪਲੱਸ ਆ ਅਤੇ ਬਾਕੀ ਇਹਨੂੰ ਕੋਈ ਝਾੜੂ ਝੁੜੂ ਮਾਰਦੇ ਹਾਂ ਅਤੇ ਬਰੂਮ ਹੁੰਦਾ ਨਾ ਕਲੀਨ ਕਰਨ ਵਾਲਾ ਆਪਾਂ ਟ੍ਰੇਲਰ 'ਚ ਵੇਖਿਆ ਨਾ ਬਾਈ ਮੈਂ ਟ੍ਰੇਲਰ ਕਲੀਨ ਕਰ ਦਿੰਦਾ ਜਿੰਨਾ ਉਹ ਮੈਂ ਮਾਰ ਕੇ ਵੇਖਿਆ ਪਰ ਨਹੀਂ ਟੁੱਟੀ ਸੋ ਆਪਾਂ 2-3 ਘੰਟੇ ਬਾਅਦ ਫਿਰ ਮਾਰ ਕੇ ਬੰਦੇ ਹਾਂ ਜੇ ਤਾਂ ਟੁੱਟ ਗਈ ਵੈਲ ਐਂਡ ਗੁੱਡ ਜੇ ਨਹੀਂ ਟੁੱਟੀ ਤਾਂ ਫਿਰ ਆਪਾਂ ਰਾਤੀ ਡਰਾਈਵ ਕਰਾਂਗੇ ਅਤੇ ਇੱਥੇ ਲਾਗੇ ਮੈਨੂੰ ਕੋਈ ਜਗ੍ਹਾ ਲੱਭਾਂਗੇ ਜਿੱਥੋਂ ਸਨੋਅ ਸਾਫ ਕਰੀਏ ਉੱਥੇ ਬਾਈ ਐਕਸੀਡੈਂਟ ਹੋਇਆ ਲੱਗਦਾ ਉਹ ਸਨ ਪੁਲਿਸ ਪਲਸ ਆਈ ਐਂਬੂਲੈਂਸ ਰੱਖਣੀ ਤੁਹਾਨੂੰ ਪਤਾ ਪੁਲਿਸ ਵਾਲੇ ਆਏ ਹੋ ਐਂਬੂਲੈਂਸ 'ਚ ਬੰਦੇ ਨੂੰ ਰੱਖਦੇ ਅੰਦਰ ਕੋਈ ਡਿੱਗ ਗਿਆ ਹੋਣਾ ਸਨੋਅ 'ਚ ਮੈਨੂੰ ਜਿੱਥੋਂ ਲੱਗਦਾ ਕੋਈ ਡਿੱਗ ਗਿਆ ਹੋਣਾ ਸਨੋਅ 'ਚ ਤਾਂ ਕਰਕੇ ਬਾਈ ਇੱਥੇ ਆ ਬਹੁਤ ਪੰਗਾ ਸਨੋਅ 'ਚ ਕੋਈ ਡਿੱਗ ਜਿਹਦਾ ਸੱਟ ਬਹੁਤ ਭੈੜੀ ਲੱਗਦੀ ਹੈ ਤੁਸੀਂ ਵੇਖ ਸਕਦੇ ਸਨੋਅ ਇੱਥੇ ਕਿੰਨਾ ਬੁਰਾ ਹਾਲ ਆ ਇੱਥੇ ਹਾਂ ਤਾਂ ਹੀ ਉਹਨੂੰ ਹੁਣ ਐਂਬੂਲੈਂਸ 'ਚ ਲੈ ਕੇ ਜਾਣ ਦਿਓ ਚਲੋ ਇਹਨੇ ਵੀ ਆਪਾਂ ਆਪਣਾ ਦਿੰਦੇ ਹਾਂ ਉਹ ਤੁਹਾਨੂੰ ਆਪਣਾ ਟ੍ਰੇਲਰ ਦੇਖ ਦੇਣਾ ਪਿੱਛੋਂ ਤੁਹਾਨੂੰ ਬੁੱਕ ਖਾਉਂਦਾ ਅਤੇ ਆ ਦੇਖਿਆ ਆ ਹਾਲ ਜਿਹਾ ਮਿੰਟ ਉਹ ਬਈ ਯਾਰ ਰਾਤ ਦੇ ਵੱਜ ਕੇ 12 ਅਤੇ ਸਨੋਅ ਆਪਣੀ ਪਿਘਲੀ ਨਹੀਂ ਅਜੇ ਤੁਸੀਂ ਵੇਖ ਸਕਦੇ ਜੇ ਇਹ ਹੁਣ ਯਾਰ ਇਹਦਾ ਹੱਲ ਕੀ ਆ ਲਾਗੇ ਹੈਗਾ ਹੁਣ ਕੀ ਕਹਿੰਦੇ ਆ ਇੱਕ ਯਾਰਡ 'ਚ ਹੈਗਾ ਲਾਗੇ ਉਹਨਾਂ ਨੂੰ ਪੁੱਛਦਾ ਜੇ ਤਾਂ ਮੰਨ ਕੇ ਉਹਨਾਂ ਦੇ ਅੰਦਰ ਨਾ ਲੱਗੀ ਹੁੰਦੀ ਬਾਈ ਜੀ ਸਨੋਅ ਕਲੀਨ ਕਰਨ ਵਾਲੀ ਉਹ ਹੁੰਦੀ ਆ ਉਹਦੇ ਵਿੱਚ ਥੱਲੋਂ ਦੀ ਕੱਢੋ ਰੋਡ ਜੀ ਲੱਗੀ ਹੁੰਦੀ ਆ ਤਾਂ ਉੱਪਰੋਂ ਸਾਰੀ ਟ੍ਰੇਲੇ ਦੇ ਉੱਪਰ ਸਨੋਅ ਸਾਫ਼ ਹੋ ਜਾਂਦੀ ਆ ਪੁੱਛਦਾ ਜੀ ਯਾਰਡ ਵਾਲੇ ਮੰਨ ਜਾਣ ਕੋਈ ਪ੍ਰਾਈਵੇਟ ਯਾਰਡ ਆ ਕਿਸੇ ਦਾ ਲੈਟਸ ਸੀ ਚਲੋ ਬਾਕੀ ਪਹਿਲਾਂ ਹੁਣ ਮੈਂ ਪਰਨਾ ਪੁਰਨਾ ਬੰਨ ਕੇ ਫਿਰ ਤੁਹਾਡੇ ਨਾਲ ਗੱਲ ਕਰਦਾ ਜੋ ਲਓ ਬਾਈ ਪਰਨਾ ਆਪਾਂ ਬੰਨ ਲਿਆ ਅਤੇ ਗੱਲ ਇੱਦਾਂ ਹੁਣ ਆਪਣੀ ਬੁੱਕ 'ਚ ਆਉਣ ਲਈ ਆਵਰ 1 ਘੰਟਾ ਪਿਆ ਜੇ ਹਾਂ ਇੱਕ ਤੁਹਾਨੂੰ ਦਿਖਾਉਂਦਾ ਵੀ ਤਾਂ ਦੇਖ ਸਕਦੇ ਪੂਰੇ 10 ਘੰਟੇ ਬਾਅਦ ਆਪਣੀ ਬੁੱਕ ਆਉਣੀ ਨਾ ਅਤੇ ਅਜੇ 9:15 ਹੋਏ ਇੱਥੇ ਨਾ ਮਤਲਬ ਆਪਣੇ 1 ਘੰਟਾ ਜੇ ਹੋਰ ਬਹਿਣਾ ਪੈਣਾ ਲਗ 10 ਵਜੇ ਬੁੱਕ ਆਊਗੀ 10 ਘੰਟੇ ਜਦੋਂ ਪੂਰੇ ਆਪਾਂ ਨੂੰ ਇੱਥੇ ਡਰਾਈਵ ਮਿਲ ਜੂਗੀ ਅਤੇ 15 ਮਿੰਟ ਦੀ ਆਪਾਂ ਪ੍ਰੀ ਟ੍ਰਿਪ ਪਾਉਣੀ ਹੁੰਦੀ ਆ ਮਤਲਬ ਪੂਰੇ 10-15 'ਤੇ ਟਰੱਕ ਤੋਰ ਲਵਾਂਗੇ ਥੋੜ੍ਹੀ ਕਿ ਜੀ ਮਾਰੋ ਤਾਂ 1 ਘੰਟਾ ਪਿਆ 1 ਘੰਟੇ 'ਚ ਆਪਾਂ ਹੁਣ ਕੀ ਕਰ ਸਕਦੇ ਹਾਂ ਮੇਰਾ ਤਾਂ ਆਪਾਂ ਭੁੱਖ ਲੱਗੀ ਮੈਨੂੰ ਅਤੇ ਕੁਛ ਖਾਂਦੇ ਹਾਂ ਯਾਰ ਕਿ ਬਾਈ ਜੀ ਮੈਂ ਨਵਾਂ ਸ਼ੀਸ਼ਾ ਲੈ ਕੇ ਆਇਆ ਤੁਹਾਨੂੰ ਦਿਖਾਉਂਦਾ ਘੈਂਟ ਦਾ ਕੰਮ ਆ ਵੇਖ ਸਕਦੇ ਘੈਂਟ ਦਾ ਕੰਮ ਸ਼ੀਸ਼ਾ ਵਧੀਆ ਘੈਂਟ ਸ਼ੀਸ਼ਾ ਬਾਈ ਜੀ ਕੱਲ੍ਹ ਮੈਂ ਕੀਤੀ ਸ਼ੋਪਿੰਗ ਜੀ ਉਦੋਂ ਲਿਆ ਸੀ ਇਹ ਤੁਹਾਨੂੰ ਦਿਖਾਉਂਦਾ ਇਹ ਅੱਛਾ ਘੈਂਟ ਦਾ ਪਰਨਾ ਬੰਨਣ ਲਈ ਬਾਈ ਜੀ ਬਹੁਤ ਘੈਂਟ ਆ ਸੋ ਆਪਾਂ ਪਰਨਾ ਇੱਥੇ ਬੰਨੀ ਤਾਂ ਕਿਉਂਕਿ ਪਹਿਲਾਂ ਹੁਣ ਸ਼ੀਸ਼ਾ ਦੂਜਾ ਹੈ ਨਹੀਂ ਮੇਰੇ ਤੋਂ ਕੋਈ ਸੋ ਕੱਲ੍ਹ ਆਪਾਂ ਗਏ ਹਾਂ ਸਮਾਨ ਜਿਹਾ ਲੈਣ ਅਤੇ ਉੱਥੋਂ ਚੱਕ ਕੇ ਲਿਆ ਸ਼ੀਸ਼ਾ ਘੈਂਟ ਬਹੁਤ ਸ਼ੀਸ਼ਾ ਇਹਦਾ ਸਟੈਂਡ ਜਿਹਾ ਵੀ ਹੈਗਾ ਮਗਰ ਕਿੱਦਾਂ ਹਾਂ ਇੱਦਾਂ ਬੰਦਾ ਸਟੈਂਡ ਰੱਖ ਲਏ ਅਤੇ ਇਹਨੂੰ ਲਾਈਟ ਚਲਾ ਦੇ ਚੱਲ ਐਂ ਬਣੀ ਗੱਲ ਸੋ ਗੱਲ ਇੱਦਾਂ ਬਸ ਆਹ ਲੈਂਦੀ ਸ਼ੋਪਿੰਗ 'ਚ ਕੀਤੀ ਕੱਲ੍ਹ ਬਾਈ ਸੋ ਉੱਥੇ ਮੈਂ ਕੋਈ ਵੀਡੀਓ ਨਹੀਂ ਬਣਾਈ ਥੋੜ੍ਹਾ ਜਿਹਾ ਕਲਿੱਪ ਬਣਾਇਆ ਸੀ ਉਹ ਮੇਰੇ 'ਚ ਐਡ ਕਰ ਦੂੰਗਾ ਤੁਸੀਂ ਵੇਖ ਲਿਓ ਮਤਲਬ ਪਰਫਿਊਮ ਵਗੈਰਾ ਲਏ ਘਰਦਿਆਂ ਲਈ ਲਏ ਆਪਣੇ ਹੀ ਲਏ ਸੋ ਬਿੱਲ ਵਾਹ ਵਾ ਤਕੜਾ ਹੀ ਬਣ ਗਿਆ ਸੀ ਸੋ ਵੀ ਵਿੱਚ ਮੈਂ ਤਾਂ ਕਲਿੱਪ ਐਡ ਕਰ ਦੂੰਗਾ ਇਸ ਤੋਂ ਬਾਅਦ ਤੁਸੀਂ ਵੇਖ ਲਿਓ ਠੀਕ ਹੈ ਜੀ ਅਤੇ ਚਲੋ ਤਾਂ ਤੁਸੀਂ ਉਹ ਕਲਿੱਪ ਵੇਖ ਕੇ ਆਓ ਅਤੇ ਉਹਨਾਂ ਚਿਰ ਮੈਂ ਤਾਂ ਖਾਣ ਪੀਣ ਨੂੰ ਕੁਛ ਲੱਭਦਾ ਖਾਣ ਪੀਣ ਨੂੰ ਕਿਲੋ ਚਾਵਲ ਹੈਗੇ ਚਾਵਲ ਗਰਮ ਕਰਦੇ ਹਾਂ ਉਹ ਖਾਂਦੇ ਹਾਂ ਅਤੇ ਫਿਰ ਨਾਲ ਚਾਹ ਬਣਾਉਂਦੇ ਹਾਂ ਅਤੇ 1 ਘੰਟਾ ਆਪਣਾ ਲੰਘ ਜੂਗਾ ਅਤੇ ਫਿਰ ਆਪਾਂ ਉਸ ਤੋਂ ਬਾਅਦ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਮਿੱਤਰੋ।
ਉਹ ਜੀ ਉਹਦੇ ਸ਼ਾਪਿੰਗ ਕੀਤੀ ਆਪਾਂ ਜੀ ਕਿੰਨਾ ਬਿੱਲ ਬਣ ਗਿਆ 1134 ਡਾਲਰ ਜੀ ਹੋਰ ਥੋੜ੍ਹਾ ਜਿਹਾ ਹੋਰ ਪਿਆ ਸਮਾਨ ਇਹ ਚੱਲਦੀ ਪਈ ਇੰਡੀਆ ਦੀ ਸ਼ਾਪਿੰਗ ਹੈ ਟੋਟਲ ਐਂਡ 'ਤੇ ਵੀ ਬੰਦਾ ਕਿੰਨਾ ਬਣਦਾ ਬਾਈ 1333 ਡਾਲਰ ਦਾ ਬਿੱਲ ਬਣ ਗਿਆ ਸਾਰੇ ਪਰਫਿਊਮ ਹੀ ਲੈ ਜੀ ਲਓ ਬਾਈ ਰੋਟੀ ਵੀ ਆਪਣੇ ਤੋਂ ਪਈ ਆ ਅਤੇ ਸਬਜ਼ੀ ਵੀ ਹੈਗੀ ਆ ਜੂਜਸ ਹੈਗਾ ਪਰ ਆਪਾਂ ਰੋਟੀ ਨਹੀਂ ਖਾਣ ਦਾ ਮਨ ਹੈਗਾ ਉਹ ਮੇਰਾ ਵਿਚਾਰ ਆ ਆਪਾਂ ਚਾਵਲ ਹੀ ਖਾਂਦੇ ਹਾਂ ਦਹੀਂ ਕੱਢ ਲਈ ਇੱਕ ਅਤੇ ਕੇਕ ਜਿਹਾ ਵੀ ਨਹੀਂ ਖਾਣ ਨੂੰ ਮਨ ਹੈਗਾ ਆ ਰਹੇ ਚਾਵਲ ਠੀਕ ਆ ਜੀ ਸੋ ਆਪਾਂ ਕੱਢ ਕੇ ਹੁਣੇ ਗਰਮ ਕਰਦੇ ਹਾਂ ਅਤੇ ਫਿਰ ਆਪਾਂ ਚਾਹ ਬਣਾਉਂਦੇ ਨਾਲ ਯਾਰ ਇਹ ਫਰਿੱਜ ਮੇਰੀ ਗੰਦੀ ਹੋ ਗਈ ਪਤਾ ਨਹੀਂ ਕਿੱਦਾਂ ਸੋ ਇਹਨੂੰ ਆਪਾਂ ਅੱਜ ਵਿਹਲੇ ਹੀ ਆ ਦੁਪਹਿਰੇ ਡਿਲੀਵਰੀ ਕਰਨ ਤੋਂ ਬਾਅਦ ਇਹਨੂੰ ਆਪਾਂ ਕਲੀਨ ਕਰਾਂਗੇ ਉਦੋਂ ਠੀਕ ਆ ਜੀ ਉਹ ਤੁਹਾਨੂੰ ਦਿਖਾਉਂਦੇ ਨਾਲ ਨਾਲ ਉਹ ਹੁਣ ਜਰਾ ਮੈਂ ਚਾਵਲ ਕੱਢੇ ਜਾਣ ਇਹਨੂੰ ਆਪਾਂ ਪਲੇਟ ਚੌਲ ਆਪਾਂ ਪਾ ਲਿਆ ਠੀਕ ਆ ਅਤੇ ਬਹੁਤ ਵਧੀਆ ਨੇ ਕਿੱਥੇ ਕਹਿੰਦੇ ਆ ਤੁਸੀਂ ਕਹਿੰਦੇ ਦੂਜੀ ਪਲੇਟ ਕਿਹੜੇ ਕੰਮ ਆਉਂਦੀ ਹੈ ਦੂਜੀ ਪਲੇਟ ਕੰਮ ਆਊ ਬਾਈ ਆਪਣੇ ਇਹ ਤੁਹਾਨੂੰ ਦੱਸਦੇ ਹਾਂ ਮਾਈਕ੍ਰੋਵੇਵ 'ਚ ਰੱਖਦੇ ਹਾਂ ਚਾਵਲ ਠੀਕ ਆ ਜੀ ਸੋ ਦੂਜੀ ਪਲੇਟ ਤਾਂ ਆਪਾਂ ਦੇਵਾਂਗੇ ਢੱਕ ਇਹਨਾਂ ਨੂੰ ਕਿਉਂਕਿ ਕਹਿੰਦੇ ਨਾ ਮਾਈਕ੍ਰੋਵੇਵ ਦੀ ਕਹਿੰਦੇ ਹੀਟ ਜੀ ਸਿਹਤ ਲਈ ਚੰਗੀ ਨਹੀਂ ਹੁੰਦੀ ਸੋ ਆਪਾਂ ਇਹਨੂੰ ਢੱਕ ਕੇ ਫਿਰ ਗਰਮ ਕਰਾਂਗੇ ਕਿੰਨੇ ਮਿੰਟ ਲਾਈਏ ਇੱਕ ਲਾਉਂਦੇ ਫਿਰ ਵਹਿੰਦੇ ਬਾਅਦ 'ਚੋਂ ਠੀਕ ਆ ਚੌਲ ਬਾਕੀ ਬਚ ਜਾਣੇ ਆਪਾਂ ਦੁਪਹਿਰੇ ਫਿਰ ਖਾ ਲਾਂਗੇ ਨਹੀਂ ਤਾਂ ਰੋਟੀ ਖਾ ਲਾਂਗੇ ਬਾਕੀ ਚਲੋ ਕੰਮ ਗੁੱਡ ਹੁਣ ਜਦੋਂ ਮੈਂ ਚੌਲ ਚੁਲੂ ਖਾ ਕੇ ਚੌਲ ਖਾ ਲਈਏ ਚਾਹ ਪੀ ਲਈਏ ਅਤੇ 45 ਮਿੰਟ ਬਾਅਦ ਆਪਾਂ ਤੁਰ ਪੈਣਾ ਫਿਰ ਤੁਹਾਨੂੰ ਆਪਾਂ ਦੱਸਦੇ ਸਨੋਅ ਵਗੈਰਾ ਦਾ ਕਿੱਦਾਂ ਕਰਨਾ ਜੋ ਵੀ ਜੱਬ ਬਾਹਰ ਹੈਗਾ ਜੱਬ ਥੋੜ੍ਹੇ ਆ ਕਿਤੇ ਜ਼ਿੰਦਗੀ 'ਚ ਅਤੇ ਟ੍ਰੇਲਰ ਦੀ ਸਨੋਅ ਦਾ ਹੱਲ ਕਰਨਾ ਪੈਣਾ ਉਹ ਵੀ ਕਹਿੰਦੇ ਕਿੰਨਾ ਕੁ ਟਾਈਮ ਲੱਗਦਾ ਰਾਤ ਹੈਗੀ ਰਾਤੀ ਟ੍ਰੈਫਿਕ ਹੁੰਦੀ ਰੋਡਾਂ ਇੱਧਰ ਇੱਧਰ ਨੂੰ ਰੋਡ ਸਾਰੀ ਖਾਲੀ ਹੁੰਦੀ ਆ ਇੱਕ ਅੱਧਾ ਵੀ ਮੈਂ ਟੋਆ ਮਿਲ ਗਿਆ ਨਾ ਮੈਨੂੰ ਟੋਏ ਦੇ ਵਿੱਚ ਆਪਾਂ ਮਾਰਾਂਗੇ ਟ੍ਰੇਲਰ ਸਲੋ ਸਾਰੀ ਥੱਲੇ ਆਈ ਨਹੀਂ ਦੇਸੀ ਜਗਾੜ ਬਣ ਨਹੀਂ ਆਪਾਂ ਇੱਦਾਂ ਨਹੀਂ ਕਰਾਂਗੇ ਕੋਈ ਲਾਉਂਦੇ ਜਗਾੜ ਫਿਰ ਤੁਹਾਨੂੰ ਮੈਂ ਅੱਗੇ ਦੱਸਦਾ ਚਲੋ ਮੈਂ ਚੌਲ ਚੁਲ ਖਾ ਕੇ ਫਿਰ ਆਪਾਂ ਗੱਲ ਕਰ ਦਹੀਂ ਪਾਇਆ ਜਾਵੇ ਚੌਲਾਂ 'ਚ ਠੀਕ ਆ ਜੀ ਬਣਨ ਦੀ ਗੱਲ ਠੀਕ ਆ ਅਤੇ ਨਾਲ ਆਪਾਂ ਵੇਂਦੇ ਹਾਂ ਏ ਸੀ ਵੀ ਪ੍ਰਤੀਮ ਚਲੋ ਮੈਂ ਜਰਾ ਆਪਣਾ ਖਾਣਾ ਇੰਜੋਏ ਕਰ ਲਾਂ ਲਓ ਬਾਈ ਆਵਰ ਆਪਣੇ ਆ ਗਏ ਵੇਖੋ ਡਰਾਈਵ ਆ ਗਈ ਆ ਠੀਕ ਆ ਜੀ ਸੋ 7 ਮਿੰਟ ਆਪਾਂ ਨੂੰ ਹੋ ਗਏ ਅਤੇ ਆਪਾਂ ਪੂਰੇ 15 'ਤੇ ਇਹਦੀ ਆਪਾਂ ਪ੍ਰੀ ਟ੍ਰਿਪ ਇੰਸਪੈਕਸ਼ਨ ਪਾ ਦਾਂਗੇ ਪ੍ਰੀ ਟ੍ਰਿਪ ਬਾਈ ਉਹਨੂੰ ਕਹਿੰਦੇ ਜਿੱਦਾਂ ਆਪਾਂ ਟਰੱਕ ਦੀ ਓਵਰਆਲ ਇੰਸਪੈਕਸ਼ਨ ਕਰੀ ਦੀ ਆ ਟਾਇਰ ਟੂਰ ਵਗੈਰਾ ਸਹੀ ਆ ਤੇਲ ਪਾਣੀ ਸਹੀ ਆ ਟਰੱਕ ਟ੍ਰੇਲਰ ਦਾ ਕੋਈ ਟਾਇਰ ਪੰਚਰ ਪੁੰਚਰ ਤਾਂ ਨਹੀਂ ਸਾਰਾ ਕੁਝ ਲਾਈਟਾਂ ਲੂਟਾਂ ਚੈੱਕ ਕਰ ਲਈ ਉਹਨੂੰ ਆਪਾਂ ਕਹਿੰਦੇ ਆ ਸੋ ਆਪਾਂ ਚੈੱਕ ਚੁੱਕ ਪਹਿਲਾਂ ਹੀ ਕਰ ਆਏ ਹਾਂ ਸੋ ਜਦੋਂ ਇੱਥੇ 15 ਮਿੰਟ ਪੂਰੇ ਹੋ ਗਏ ਆਪਾਂ ਤੁਰ ਪਾਂਗੇ ਠੀਕ ਹੈ ਜੀ ਸੋ ਇੰਨਾ ਹੀ ਕੰਮ ਆ ਰਹਿ ਗਏ 7-8 ਮਿੰਟ ਹੋਰ ਰਹਿ ਗਏ ਆ ਫਿਰ ਆਪਾਂ ਤੁਰਦੇ ਹਾਂ ਆ ਪੰਪ ਵੇਖ ਸਕਦੇ ਭਰਿਆ ਪਿਆ ਕੰਮ ਪੂਰਾ ਅਤੇ ਆਪਣੀ ਬਰਫ਼ ਉੱਦਾਂ ਦੀ ਉੱਦਾਂ ਹੀ ਅਜੇ ਉਹ ਦੇਖਦੀ ਹੋਣੀ ਤੁਹਾਨੂੰ ਔਖਾ ਕੰਮ ਚਲੋ ਲਾਉਂਦੇ ਜਗਾੜ ਮਿੱਤਰੋ ਆ ਜਾਓ 8 ਮਿੰਟ ਤੱਕ ਵੇਖਦੇ ਕੀ ਕਰਨਾ ਯਾਰ ਹੁਣ ਤੱਕ ਮੈਂ ਬੂਟ ਵਗੈਰਾ ਪਾਵਾਂ ਆਪਣਾ ਕੱਲ੍ਹ ਦਾ ਦਿਨ ਬਰਬਾਦ ਹੀ ਹੋਇਆ ਜਿੱਦਾਂ ਆਪਣੀ 9 ਘੰਟੇ ਦੀ ਬੁੱਕ ਪਈ ਸੀ ਨਾ ਮੈਨੂੰ ਲੱਗਾ ਬਰਫ਼ ਪਿਘਲ ਜੂਗੀ ਪਰ ਬਰਫ਼ ਤਾਂ ਪਿਘਲ ਹੀ ਨਹੀਂ ਇਹ ਉੱਦਾਂ ਦੀ ਉੱਦਾਂ ਹੀ ਤਾਂ ਆਪਾਂ ਹੁਣ ਫਿਰ ਵੀ ਉੱਦਾਂ ਹੀ ਤੁਰਨ ਲੱਗੇ ਹਾਂ ਤਾਂ ਚੰਗਾ ਮੈਂ ਕੱਲ੍ਹ ਹੀ ਨਿਕਲ ਜਾਂਦਾ ਕੱਲ੍ਹ ਮਤਲਬ ਕਿ ਹਾਂ ਕੱਲ੍ਹ ਦੁਪਹਿਰੇ ਜਦੋਂ ਆਪਾਂ ਬਹਿ ਗਏ ਇੱਥੇ 3 ਵਜੇ ਆ ਗਏ ਯਾਰ ਉਦੋਂ ਨਿਕਲ ਜਾਂਦਾ ਨਾ ਆਪਾਂ ਲੋਕੇਸ਼ਨ 'ਤੇ ਬੈਠੇ ਉਹਨਾਂ ਦਾ ਪਰ ਰਾਤੀ ਸੌਣਾ ਸੀ ਫਿਰ ਆਰਾਮ ਨਾਲ 11 ਵਜੇ ਅਤੇ ਹੁਣ ਮੈਨੂੰ ਰਾਤੀ ਡਰਾਈਵ ਕਰਨੀ ਪੈਣੀ ਉਹ 2 ਦੇ ਵੱਜ ਗਏ ਆ ਅਤੇ ਰਾਤ ਦੇ ਕਿੱਥੇ ਆ ਕੇ ਸੁੱਤੇ ਹੋਣਾ ਸੀ ਚਲੋ ਮੈਨੂੰ ਰਾਤੀ ਡਰਾਈਵ ਕਰਨੀ ਵਧੀਆ ਲੱਗਦੀ ਬਾਈ ਜੀ ਬਹੁਤ ਘੱਟ ਹੀ ਕਰਦਾ ਰੇਅਰ ਹੀ ਕਰਦਾ ਮੈਂ ਕਦੀ ਲੋੜ ਪਵੇ ਪਰ ਹੁਣ ਮਜਬੂਰੀ ਹੁੰਦੀ ਜਦੋਂ ਕਰਨੀ ਪੈਂਦੀ ਹੈ ਮੈਂ ਕਿਤੇ ਬਰਫ਼ ਪਿਘਲ ਜੂ ਪਰ ਬਰਫ਼ ਤਾਂ ਪਿਘਲ ਹੀ ਨਹੀਂ ਜੇ ਆਪਾਂ ਨਹੀਂ ਤਾਂ ਉਦੋਂ 3 ਵਜੇ ਨਿਕਲ ਜਾਂਦੇ ਨਾ ਸੋ ਪਹੁੰਚ ਤੱਕ ਪਹੁੰਚਣਾ ਹੈ ਪਰ ਗੱਲ ਇੱਦਾਂ ਸੇਫਟੀ ਪਹਿਲਾਂ ਸੋ ਮੈਨੂੰ ਪਤਾ ਦੁਪਹਿਰੇ ਰਸ਼ ਬੜਾ ਹੁੰਦਾ ਐਵਲੇ ਰੋਡਾਂ ਖਾਲੀ ਹੋਣੀਆਂ ਜੇ ਆਪਣੀ ਨਾ ਗੱਲ ਬਣੀ ਤਾਂ ਵੇਦਾਂ ਲੈ ਜਾਵਾਂਗੇ ਅਤੇ ਕੋਈ ਟੋਏ ਟੋਏ ਜਿੱਦਾਂ ਉਹਗੇ ਵਿੱਚ ਵੱਜਦੀ ਵੱਜਦੀ ਆਪੇ ਖੁਰ ਖੁਰ ਜਾਣੀ ਬਰਫ਼ ਸੋ ਆਪਾਂ ਕੋਈ ਨਹੀਂ ਧਿਆਨ ਨਾਲ ਚੱਲਾਂਗੇ ਕੋਈ ਲਾਉਂਦੇ ਸਕੀਮ ਜੇ ਕੋਈ ਪੁਲਿਸ ਵਾਲਿਆਂ ਨੇ ਘੇਰੇ ਪਾਸ ਹੁਣ ਜੇ ਘੇਰੂਗਾ ਤਾਂ ਫਿਰ ਉਹਨੂੰ ਸਿਚੁਏਸ਼ਨ ਦੱਸ ਦਾਂਗੇ ਬਈ ਆਪਣੇ ਤਾਂ ਵੀਡੀਓ 'ਤੇ ਆਈਏ ਵੀਡੀਓ ਵਿਖਾ ਦਾਂਗੇ ਕਿਉਂਕਿ ਵੇਲਾ ਇੱਕ ਦਿਨ ਮੈਂ ਪੂਰਾ ਬੈਠਾ ਰਿਹਾ ਮਤਲਬ ਫਿਰ ਵੀ ਨਹੀਂ ਪਿਘਲੀ ਮੈਂ ਹੀ ਕਰਾਂ ਹੁਣ ਹੈ ਨਾ ਆਪਣੇ ਤਾਂ ਚੱਲ ਇੱਕ ਵੀਡੀਓ ਦਾ ਬਾਈ ਆ ਵੀਡੀਓ ਦਾ ਫਾਇਦਾ ਇੱਕ ਪ੍ਰੂਫ ਜਿਹਾ ਹੁੰਦਾ ਕਿ ਬੰਦਾ ਝੂਠ ਨਹੀਂ ਮਾਰਦਾ ਹੈ ਨਾ ਸੋ ਆਪੇ ਦਿਖਾ ਸਕਦੇ ਉਹਨੂੰ ਤਾਂ ਲੈਟਸ ਸੀ ਹੁਣ ਵਹਿੰਦੇ ਹਾਂ ਬਟ 10 ਮਿੰਟ ਹੋ ਗਏ ਪੂਰੇ ਤਾਂ 5 ਮਿੰਟ ਤੱਕ ਆਪਾਂ ਤੁਰ ਪੈਣਾ ਫਿਰ ਆਪਾਂ ਰਾਹ 'ਚ ਕਰਦੇ ਗੱਲਾਂ ਬਾਤਾਂ ਆ ਜਾਓ ਹੁਣ ਤੱਕ ਬੂਟ ਵਗੈਰਾ ਪਾਵਾਂਗੇ ਨਿਕਲਦੇ ਹਾਂ ਆਪਾਂ ਲਓ ਬਾਈ ਲੋਕੇਸ਼ਨ 'ਤੇ ਪਹੁੰਚ ਗਏ ਇਹ ਆਪਾਂ ਪਤਾ ਨਹੀਂ ਆ ਕੀ ਲਿਆਉਂਦੇ ਦਾਣੇ ਜਿਹੇ ਲੈ ਕੇ ਆਏ ਕੋਈ ਬੀਜ ਲੈ ਕੇ ਆਏ ਆ ਫਲੋਰ ਲੋਡ ਆ ਸਾਰਾ ਚਲੋ ਡੌਗ 'ਤੇ ਲਾ ਕੇ ਫਿਰ ਕਰਦੇ ਗੱਲਾਂ ਬਾਤਾਂ ਆਪਾਂ ਨੂੰ ਬੈਠੇ ਲੋਕੇਸ਼ਨ 'ਤੇ ਮਿੱਤਰੋ ਬੈਠੇ ਹਾਂ ਅਤੇ ਮੈਂ ਨਾਲ ਚਾਹ ਬਣਾਈ ਬਾਈ ਸਵੇਰ ਦੀ ਮੈਂ ਚਾਹ ਨਹੀਂ ਬਣਾਈ ਮੇਰਾ ਟਾਈਮ ਜਿਹਾ ਲੱਗਾ ਮੈਂ ਚੱਲ ਨਾਲ ਬਿਸਕੁਟ ਖਾਂਦੇ ਹਾਂ ਆਲੂ ਬਿਸਕੁਟ ਬੋਰਬਨ ਅਤੇ ਜੋ ਆਪਾਂ ਸਵੇਰ ਦੇ ਚੱਲੇ ਉਸਦਾ ਮੈਂ ਇੱਕ ਨਹੀਂ ਰੁਕਿਆ ਲਗਾਤਾਰ 6 ਘੰਟੇ ਡਰਾਈਵ ਕਰਕੇ ਆਪਾਂ ਇੱਥੇ ਆ ਗਏ
ਤੇ ਬਸ ਮੈਂ ਚਾਹ ਪੀ ਕੇ ਫਿਰ ਤੁਹਾਨੂੰ ਬਾਕੀ ਗੱਲਾਂ ਬਾਤਾਂ ਕਰਦੇ ਹਾਂ। ਉਦੋਂ ਮੈਂ ਦੱਸਦਾ ਸਨੋਹ ਵਗੈਰਾ ਮੈਂ ਕਿੱਦਾਂ ਸਾਫ਼ ਕੀਤੀ, ਉਹ ਬੜਾ ਖੱਜਲ ਹੋ ਕੇ ਕੀਤੀ, ਉਹ ਮੈਂ ਤੁਹਾਨੂੰ ਦੱਸਦਾ ਰੁਕ ਜਾਓ, ਮੈਂ ਜਿਹੜਾ ਚਾਹ ਜੀ ਥੋੜ੍ਹੀ ਪੀ ਲਾਂ। ਲਓ ਬਾਈ ਬਰਫ਼ ਆਪਣੀ ਵੇਖੀ ਨਾ ਤੀ, ਹੁਣ ਪਿਘਲ ਕੇ ਕੰਮ ਕਿਉਂਕਿ ਟੈਂਪਰੇਚਰ ਹੈਗਾ ਇੱਥੇ 16 degrees ਅਤੇ ਬਰਫ਼ ਪਿਘਲ ਗਈ ਰਾਤੀ ਬਾਈ। ਮੈਂ ਬਹੁਤ ਔਖਾ ਹੋ ਗਿਆ ਬਰਫ਼ ਲਈ ਲਾਈ, ਉਹ ਹਾਈਵੇ 'ਤੇ ਰੋਕ ਕੇ, ਅਤੇ ਹਾਈਵੇ ਸਾਈਡ 'ਤੇ ਨਾ ਪਿੱਲਰ ਜਿਹੇ ਲੱਗੇ ਹੁੰਦੇ ਆ, ਠੀਕ ਆ, ਉੱਥੇ ਪਿੱਲਰ ਦੇ ਉੱਪਰ ਚੜ੍ਹ ਕੇ ਮੈਂ, ਅਤੇ ਆਹ ਆਪਣਾ ਝਾੜੂ ਜਿਹੜਾ ਕੀ ਕਹਿੰਦੇ ਹੁੰਦੇ ਆ ਆਹ ਲੱਗਾ ਜਿਹੜਾ, ਠੀਕ ਆ, ਐਡਾ ਉੱਚਾ ਪਿੱਲਰ ਸੀ, ਉਹਦੇ 'ਤੇ ਮੈਂ ਪੈਰ ਰੱਖ ਕੇ ਫਿਰ ਉੱਪਰੋਂ ਸਾਰੀ ਮੈਂ ਤੋੜੀ ਅੱਧੀ, ਮਤਲਬ ਰਾਤ ਦੇ ਉਦੋਂ 3-4 ਵਜੇ ਸੀ। ਸੋ ਬਹੁਤ ਹਨੇਰਾ ਬੜਾ ਸੀ, ਨਾ ਉੱਥੇ ਕੋਈ ਲਾਈਟ ਲੂਈਟ 'ਤੇ, ਤਾਂ 'ਤੇ ਮੈਂ ਵੀਡੀਓ ਨਹੀਂ ਬਣਾਈ, ਨਹੀਂ ਤਾਂ ਬਣਾਉਂਦਾ ਤਾਂ ਮੈਂ ਦਿਖਾਉਂਦਾ ਮੈਂ ਕਿੱਡੇ ਔਖੇ ਹੋ ਗਏ ਤੋੜੀ ਬਰਫ਼, ਪਰ ਚਲੋ ਹੋ ਗਿਆ ਆਪਣਾ ਕੰਮ ਸਹੀ। ਅਤੇ ਯਾਰ ਆਹ ਜਿੱਥੇ ਹੁਣ ਡਿਲੀਵਰੀ ਕਰਨਾ ਹੈ ਨਾ, ਵੀ ਸਿਰੇ 'ਤੇ ਚਵਲੀਏ ਬੰਦੇ ਮੈਂ ਲਾਇਆ ਸਾਹਿਬ, ਡਿਲੀਵਰੀ ਡਨ ਕਰਤੀ ਆ ਅਤੇ ਬ੍ਰੇਕ 'ਤੇ ਚਲ ਗਏ, ਦਸ ਪੇਪਰ ਦੇ ਕੇ ਚਲ ਜਾਓ ਮੈਨੂੰ ਕਿ ਮੈਂ ਨਿਕਲ ਕੇ ਅੱਗੇ ਪਿਕਅਪ ਕਰ ਲਾਂ। ਮੇਰੀ ਪਿਕਅਪ ਵੀ ਅਗਲੀ ਬਾਈ ਜੀ ਆ ਗਈ ਹੋਈ ਆ, ਇੱਥੋਂ ਸਾਰੀ 1.5 ਘੰਟਾ ਦੂਰ ਆ, ਅਤੇ ਉਹ 2 ਵਜੇ ਬੰਦ ਹੋ ਜਾਣੇ, ਅਤੇ ਰਾਈਡ ਨੂੰ ਟਾਈਮ ਹੋ ਗਿਆ ਪੌਣੀ 1, ਉਹ ਯਾਰ ਇਹ ਬੜੇ ਗੰਦੇ ਬੰਦੇ ਯਾਰ, 1.5 ਘੰਟਾ ਹੋ ਗਿਆ ਖਾਲੀ ਕਿਤੇ ਨੂੰ, ਅਜੇ ਤੱਕ ਬ੍ਰੇਕ ਤੋਂ ਨਹੀਂ ਮੁੜਨ ਦੇ, ਅਤੇ ਉਹ ਚੱਕਰ ਕਰਕੇ ਹੁਣ ਮੈਨੂੰ ਇੱਥੇ ਵੇਟ ਕਰਨੀ ਪੈਂਦੀ ਆ। ਨਾ ਯਾਰ 1 ਵਜੇ ਜਾ ਕੇ ਆਉਣਗੇ ਇੱਥੇ ਬੰਦੇ ਹੁਣ, ਇਹ ਅਤੇ ਹੁਣ ਇੱਥੇ ਖਲੋਤਾ ਹੁਣ ਪੇਪਰ ਦੀ ਵੇਟ ਕਰਨ ਦੇ। ਚਲੋ ਬਾਕੀ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਬਾਅਦ 'ਚੋਂ, ਇਹਨੇ ਕੀ ਬਣਦਾ। ਲਓ ਬਾਈ ਯਾਰ ਪੇਪਰ ਹੋਣ ਜਾ ਕੇ ਦਿੱਤੇ ਇਹਨਾਂ ਨੇ, ਬੋਲੇ ਘਟੀਆ ਬੰਦੇ, ਪਤਾ ਕਿੰਨੇ ਦਾ, 8 ਵਜੇ ਦਾ ਆ, ਅਤੇ 12:45 ਦੇ ਪੇਪਰ ਦਿੱਤੇ ਆ, ਇਹਨਾਂ ਟਾਈਮ ਵੀ ਲਿਖਿਆ ਇੱਥੇ, ਆਹ ਹਿਸਾਬ ਜੀ ਇਹਨਾਂ ਦਾ। ਚਲੋ ਨਿਕਲੀਏ ਆਪਾਂ 1:30 ਵਜੇ ਦਾ ਪਿਕਅਪ ਟਾਈਮ, ਆਪਾਂ ਤਾਂ ਨਿਕਲੀਏ ਮਿੰਟ ਫਿਰ ਉੱਥੇ ਗੱਲਾਂ ਕਰਦੇ ਰਹਿਣਾ। ਲਓ ਬਾਈ ਨਿਕਲਣ ਲੱਗੇ ਆਪਾਂ, ਉਹ ਵੇਖੋ ਪਾਣੀ ਕਿੱਦਾਂ ਆਉਂਦਾ ਟ੍ਰੇਲ 'ਚ, ਦੇਖਦਾ ਪਿਆ ਸ਼ਾਇਦ, ਇੱਦਾਂ ਦੇਖੋ ਇੱਦਾਂ ਦੇਖੋ ਤੁਹਾਨੂੰ ਆਵੇ, ਦੇਖਦਾ ਪਿਆ ਟ੍ਰੇਲ 'ਚ ਪਾਣੀ ਆਉਂਦੇ ਨਾ, ਪਾਣੀ ਆ ਪੂਰਾ ਪਿਕ ਬਾਈ। ਉੱਧਰ ਰਸ਼ ਕਿੰਨਾ ਲੱਗਾ ਹੋਏ, ਬੱਲੇ ਬੱਲੇ ਬੱਲੇ, ਉੱਧਰ ਵੇਖ ਸਕਦੇ ਪਿੱਛੋਂ ਤੱਕ ਲੈਣ, ਵੇਖੋ ਤੁਸੀਂ ਉੱਧਰ ਵੇਖਿਆ ਰਸ਼, ਤਕੜਾ ਹੀ ਰਸ਼ ਲੱਗਾ, ਇਹ ਫਿਰ ਆਪਣੇ ਨਾਲ ਚੰਗੀ ਹੋ ਗਈ ਜੀ, ਆਪਾਂ ਇੱਧਰਲੇ ਬੰਨੇ ਉੱਠਦੇ ਹੀ ਜਾਂਦੇ। ਚਲੋ ਆਪਣੀ ਲੋਕੇਸ਼ਨ ਰਹਿ ਗਈ 19 ਕਿਲੋਮੀਟਰ ਰਹਿ ਗਏ ਪੂਰੇ, ਬਾਕੀ ਉੱਥੇ ਮਿਲਦੇ। ਹੈਲੋ ਬਾਈ, ਆਪਣੇ ਟ੍ਰੇਲਰ ਦੀ ਇੰਨੀ ਜ਼ਿਆਦਾ ਸਨੋ ਜੀ ਨਾ, ਮੈਂ ਨਾ ਪਾਣੀ ਪਾਣੀ ਕਰਤਾ ਆਪਾਂ ਇੱਥੇ ਜਿੱਥੇ ਪਿਕਅਪ ਕਰਨਾ ਆ, ਵੇਖ ਲਓ ਮੈਂ ਤੁਹਾਨੂੰ ਪਾਣੀ ਵਿਖਾਉਂਦਾ ਕਿੰਨਾ ਨਿਕਲਿਆ ਟ੍ਰੇਲਰ 'ਚ, ਆ ਸਾਰਾ ਆਪਣਾ ਹੀ ਆ, ਜੋ ਟ੍ਰੇਲਰ ਦੇ ਉੱਪਰੋਂ ਮੈਲਟ ਆਉਂਦੀ ਨਾ ਸਨੋ, ਆ ਸਾਰਾ ਪਾਣੀ ਆਪਣਾ ਹੀ ਆ, ਲਾ ਤਾ ਢੇਰ ਇਹਨਾਂ ਦੇ ਇੱਥੇ, ਕਰਤਾ ਗਿੱਲਾ ਇਹਨਾਂ ਦੇ। ਚਲੋ ਕੀ ਕਰ ਸਕਦੇ ਬਾਈ, ਟੈਂਪਰੇਚਰ ਪਲੱਸ ਵਾ ਤਾਂ ਮਜ਼ੇ ਆ, ਮਿੰਟੋ ਮਿੰਟ ਆਪਣੀ ਸਲੋ ਹੋ ਗਈ ਪਿਘਲ, ਵੈਸੇ ਮਿੰਟੋ ਮਿੰਟ ਵੀ ਕਾਹਲੀ ਸਾਰਾ ਦਿਨ ਲੰਘ ਗਿਆ। ਟੈਂਪਰੇਚਰ ਹੈਗਾ ਜੇ ਹੋ ਜਾ ਬਈ 16 degrees, ਸਹੀ ਆ ਨਾ, ਚਲੋ ਵਧੀਆ ਯਾਰ ਆਪਣੀਆਂ, ਸਨੋ ਦਾ ਜੱਪ ਜਾਣੇ ਪੜਿਆ, ਬਾਕੀ ਹੁਣ ਸ਼ੀਸ਼ੇ ਸ਼ੀਸ਼ੇ ਬਹੁਤ ਗੰਦੇ ਹੋਏ ਆ। ਹੁਣ ਇੱਥੋਂ ਪਿਕਅਪ ਕਰਨ ਤੋਂ ਬਾਅਦ ਬਾਈ ਜੀ ਆਪਣੀ ਬੁੱਕ ਰਹਿ ਗਈ 1 ਘੰਟਾ 41 ਮਿੰਟ ਦੀ ਬੁੱਕ ਰਹਿ ਗਈ ਆ, ਜਦੋਂ ਤੁਹਾਨੂੰ ਦੇਖਦਾ ਪਿਆ ਵੇ 1 ਘੰਟਾ 41 ਮਿੰਟ। ਸੋ ਇੱਥੋਂ ਲੱਗ ਗਈ ਆ ਪੰਪ, 20 ਮਿੰਟ ਦੂਰ ਹੀ ਆ, ਸੋ ਪੰਪ 'ਤੇ ਆਪਾਂ ਉੱਥੇ ਜਾ ਕੇ ਰੁਕਾਂਗੇ, ਨਾਲੇ ਤੇਲ ਭਰਾਵਾਂਗੇ, ਤੇਲ ਦੀ ਵੀ ਟੈਂਕੀ ਸੁੱਕਣ ਅੱਧੀ ਆ, ਤੇਲ ਦੀ ਟੈਂਕੀ ਵੀ ਅੱਧੀ ਆ, ਅਤੇ ਡੈਫ ਵਾ, ਡੈਫ ਵੀ ਘੱਟ ਵੀ, ਦੋਵੇਂ ਚੀਜ਼ਾਂ ਪਾਉਣੀਆਂ ਆਪਾਂ, ਨਾਲ ਸ਼ੀਸ਼ੇ ਵਗੈਰਾ ਸਾਫ਼ ਕਰਾਂਗੇ, ਅਤੇ ਫਿਰ ਆਪਾਂ ਉੱਥੇ ਸੋਵਾਂਗੇ ਰਾਤੀ, ਜੋ ਵੀ ਫਿਰ ਜਦੋਂ ਆਪਣੇ 10 ਘੰਟੇ ਬਾਅਦ ਬੁੱਕ ਆਊਗੀ, ਹੋ ਜਾ ਬਾਈ ਜਦੋਂ 10 ਘੰਟੇ ਬਾਅਦ ਬੁੱਕ ਆਊਗੀ ਤਾਂ ਆਪਾਂ ਫਿਰ ਤੁਰ ਪਾਂਗੇ, ਮੈਨੂੰ ਲੱਗਦਾ ਅੱਜ ਫਿਰ ਰਾਤੀ ਡਰਾਈਵ ਕਰਨੀ ਪੈਣੀ ਆਪਾਂ ਨੂੰ, ਫਿਰ ਕੱਲ੍ਹ ਸਵੇਰੇ ਕੈਨੇਡਾ ਪਹੁੰਚ ਜਾਂਗੇ, ਠੀਕ ਹੈ ਜੀ। ਬਾਕੀ ਇੱਥੋਂ ਤਾਂ ਮਾਲ ਚਾਲ ਵੇਖ ਸਕਦੇ ਤੁਸੀਂ, ਪਾਣੀ ਪਾਣੀ ਕਰਤਾ ਇਹਨਾਂ ਦੇ ਇੱਥੇ ਦਾ। ਚਲੋ ਬਾਕੀ ਹੁਣ ਪਿਕਅਪ ਕਰਨ ਤੋਂ ਬਾਅਦ ਮਿਲਦੇ ਹਾਂ ਆਪਾਂ, ਪਿਕਅਪ ਹੋ ਜਾਏ ਇੱਕ ਵਾਰੀ, ਹੁਣ ਹਜੇ ਤਾਂ ਗ੍ਰੀਨ ਲਾਈਟ ਹੀ ਆ, ਤੁਹਾਨੂੰ ਦੇਖਦੇ ਹੋ ਨਹੀਂ ਜਿੱਦਾਂ ਇਹ ਗ੍ਰੀਨ ਲਾਈਟ ਆ, ਜਿੱਦਾਂ ਹਜੇ ਨਾਲ ਲੋਡ ਕਰਨਾ ਸ਼ੁਰੂ ਨਹੀਂ ਕੀਤਾ, ਜਦੋਂ ਇੱਥੇ ਰੈੱਡ ਲਾਈਟ ਹੋ ਗਈ ਨਾ ਉੱਪਰਲੀ, ਉੱਪਰਲੀ ਲਾਈਟ ਰੈੱਡ ਚੱਲ ਗਈ, ਇਹਦਾ ਮਤਲਬ ਕਿ ਉਹ ਲੋਡ ਕਰਨਾ ਸ਼ੁਰੂ ਕਰਦਾ, ਉਸ ਤੋਂ ਬਾਅਦ ਜਦੋਂ ਫਿਰ ਗ੍ਰੀਨ ਹੋ ਜੂਗੀ ਅਤੇ ਉਹਦਾ ਮਤਲਬ ਹੈ ਕਿ ਆਪਣਾ ਟਰੱਕ ਲੋਡ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਰੈੱਡ ਦੀ ਵੇਟ ਕਰਨੀ ਹੈ, ਰੈੱਡ ਤੋਂ ਬਾਅਦ ਫਿਰ ਗ੍ਰੀਨ ਦੀ ਵੇਟ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਪੇਪਰ ਲੈ ਕੇ ਨਿਕਲ ਜਾਂਗੇ ਵਾਪਸੀ, ਫਿਰ ਕਿੱਧਰ ਨੂੰ ਭਲਾ, ਫਾਈਨਲੀ ਜਾ ਕੇ ਰੈੱਡ ਲਾਈਟ ਹੋ ਗਈ ਬਾਈ ਜੀ, ਫਾਈਨਲੀ ਜਾ ਕੇ ਇਹ ਬ੍ਰੇਕ 'ਤੇ ਚੱਲ ਗਏ, ਪੂਰੇ 2:30 ਵਜੇ ਆ ਗਏ ਆ, ਹੁਣ ਕਹਿੰਦੇ ਕਿੰਨੇ ਚਿਰ 'ਚ ਲੋਡ ਕਰਦੇ ਆ, ਉਹ ਹੋ ਗਿਆ ਡਨ ਮੇਰੇ ਵੀਰੇ, ਉਹ ਹੋ ਗਿਆ ਜੀ, ਪੂਰੇ 1.5 ਘੰਟੇ 'ਚ ਕਰਤਾ ਇਹਨਾਂ ਨੇ। ਚਲੋ ਆਪਾਂ ਮਿੰਟ ਉੱਠ ਪੇਪਰ ਲੈ ਕੇ ਨਿਕਲੀਏ, ਪੰਪ 'ਤੇ ਚੱਲੀਏ ਯਾਰ, ਭੁੱਖ ਬਹੁਤ ਲੱਗੀ, ਮੈਂ ਰੋਟੀ ਨਹੀਂ ਖਾਧੀ ਸਵੇਰ ਦੀ, ਸਿੱਧੀ ਧੁੱਪ ਵੱਜਣ ਦੀ ਓਏ, ਸਿੱਧੀ ਧੁੱਪ, ਅਤੇ ਪੰਪ ਆਪਣਾ ਬਾਈ ਰਹਿ ਗਿਆ ਵਾ ਕਿੰਨਾ, 20 ਕਿਲੋਮੀਟਰ ਰਹਿ ਗਿਆ, ਠੀਕ ਆ, ਅਤੇ ਟਾਈਮ ਹੋ ਗਿਆ ਵਾ 3:30, ਹਾਂ 3:30 ਹੋ ਗਿਆ, ਅਤੇ ਗੱਲ ਤਾਂ ਬਾਈ ਜੀ ਇੱਧਰਲੀ ਸਾਈਡ 'ਤੇ ਯਾਰ ਪੰਪ ਨਾ ਬਹੁਤ ਛੇਤੀ ਭਰ ਜਾਂਦੇ ਆ, ਮਤਲਬ ਪਾਰਕਿੰਗ ਮਿਲਦੀ ਨਹੀਂ, 3-4 ਵਜੇ ਤਾਂ ਮੈਨੂੰ ਫੁੱਲ ਹੁੰਦਾ ਕੰਮ। ਚਲੋ ਅੱਗੇ ਆਪਣੀ ਕਿਸਮਤ, ਮੈਂ ਅੱਗੇ ਤੁਹਾਨੂੰ ਦਿਖਾਉਂਦਾ ਮਤਲਬ ਆਪਾਂ ਨੂੰ ਕੀ ਕਹਿੰਦੇ ਆ ਪਾਰਕਿੰਗ ਮਿਲਦੀ ਕਿ ਨਹੀਂ ਮਿਲਦੀ ਪੰਪ 'ਤੇ ਜਾ ਕੇ।
ਕਿ ਉਹ ਅੰਦਰ ਵੇਖ ਸਕਦੇ ਵੀ ਖੁੱਲੀ ਰੋਡ ਆ ਸਾਹਮਣੇ ਸੂਰਜ ਦੇਵਤਾ ਜੀ ਨੇ ਸਾਈਡ 'ਤੇ ਖਾਲੀ ਕੰਮ ਆ ਰੋਡ ਖਾਲੀ ਆ ਆਪਣੀ ਉੱਡਦੇ ਜਾ ਰਹੇ ਹਾਂ ਅਤੇ ਬੱਸ ਪੰਪ 'ਤੇ ਪਹੁੰਚੀਏ ਅਤੇ ਉੱਥੇ ਜਾ ਕੇ ਮਿਲਦੇ ਹਾਂ ਆਪਾਂ ਨੂੰ ਪਾਰਕਿੰਗ ਮਿਲਦੀ ਕਿ ਨਹੀਂ ਮਿਲਦੀ ਨਹੀਂ ਤਾਂ ਚੱਕਰ ਪੈ ਜਾਣਾ ਬਾਈ ਜੀ ਕਿਉਂਕਿ ਬੁੱਕ ਮੇਰੀ ਆਲਮੋਸਟ ਮੁੱਕ ਗਈ ਆ 5 ਮਿੰਟ ਦੀ ਬੁੱਕ ਰਹਿ ਗਈ ਆ ਅਤੇ ਮੈਨੂੰ ਪਰਸਨਲ 'ਚ ਪਾ ਕੇ ਜਾਣਾ ਪੈਣਾ ਅੱਗੇ ਚਲੋ ਬਾਕੀ ਦੇਖ ਲਓ ਲੋ ਬਾਈ ਪਾਰਕਿੰਗ ਆਪਾਂ ਨੂੰ ਮਿਲ ਗਈ ਇੱਕ ਅੱਧਾ ਸਪੋਟੀ ਖਾਲੀ ਕਾਸ ਖਾਲੀ ਕੋਹ ਖਾਲੀ ਅਤੇ ਇੱਕ ਅੱਧਾ ਉੱਧਰਲੇ ਬੰਨੇ ਖਾਲੀ ਸੀ ਤਾਂ ਬਸ 3 ਕੁ ਸਪੋਟ ਖਾਲੀ ਆਪਾਂ ਮਿੰਟ ਮਿੰਟ ਟਰੱਕ ਲਾਇਆ ਤਾਂ ਹੁਣ ਮਗਰ ਲੈਣ ਲੱਗ ਗਈ ਉੱਧਰਲੇ ਬੰਨੇ ਤਾਂ ਬਸ ਹੁਣ ਆਪਾਂ ਇੱਥੇ ਅੱਜ ਸੋਵਾਂਗੇ ਸਲੀਪ ਪਾਵਾਂਗੇ ਮੇਰਾ ਤਾਂ ਪਹਿਲਾਂ ਸ਼ਾਵਰ ਲੈ ਕੇ ਆਈ ਆਪਾਂ ਅੱਜ ਸ਼ਾਵਰ ਨਹੀਂ ਲਿਆ ਕੇ ਸਵੇਰੇ ਸ਼ਾਵਰ ਨਹੀਂ ਲਿਆ ਅਤੇ ਹੁਣ ਮੈਂ ਨਹਾ ਧੋ ਕੇ ਆਉਂਦਾ ਫਿਰ ਆ ਕੇ ਰੋਟੀ ਖਾਂਦੇ ਹਾਂ ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ ਚਲੋ ਪਹਿਲਾਂ ਮੈਂ ਸ਼ਾਵਰ ਬੁੱਕ ਕਰਨਾ ਠੀਕ ਆ ਆ ਜਾਓ ਮਿੱਤਰੋ ਬਈ ਕਿੰਨੇ ਸ਼ਾਵਰ ਇਹਨਾਂ ਤੋਂ ਵੇਖ ਲਓ ਇੰਨੇ ਘੱਟੋ 12 ਸ਼ਾਵਰ ਇੱਥੇ ਸਾਰੀ ਬੁੱਕ ਇੱਕੋ ਖਾਲੀ ਆ ਚਲੋ ਮੈਂ ਤੁਹਾਨੂੰ ਕੋਟ ਜਿਹਾ ਵੇਖ ਲਾਂ ਬਾਈ ਇਹਨਾਂ ਦਾ ਸ਼ਾਵਰ ਇੱਥੋਂ ਠੀਕ ਆ ਨਿਗਾ ਨੋਰਮਲ ਜਿਹੀ ਨਿਗਾ ਜਿਹੀ ਆ ਇਹ ਤੁਹਾਨੂੰ ਪਤਾ ਕੀ ਹੁੰਦਾ ਇਹਨੂੰ ਛੱਡੋ ਆ ਹੋ ਗਿਆ ਆਪਣਾ ਬਰੱਸ਼ ਬਰੁਸ਼ ਕਰਨ ਲਈ ਸ਼ੀਸ਼ਾ ਆਏਗਾ ਨਹਾਉਣ ਧੋਣ ਲਈ ਠੀਕ ਆ ਅਤੇ ਉਹਦਾ ਸੈੱਟ ਠੀਕ ਆ ਨੋਰਮਲ ਜਿਹੀ ਵਾਸ਼ਰੂਮ ਆ ਐਡਾ ਮਜ਼ੇਦਾਰ ਨਹੀਂ ਹੈਗਾ ਜਿਹਨੂੰ ਕਹਿ ਸਕਦੇ ਤੁਹਾਨੂੰ ਅੱਗੇ ਵਲੋਗਾਂ 'ਚ ਆਪਾਂ ਹੋਰ ਘੈਂਟ ਘੈਂਟ ਵਿਖਾਵਾਂਗੇ ਚਲੋ ਮੈਂ ਆ ਟ੍ਰੇਲਰ ਆਪਣਾ ਚੰਗਾ ਕਰੂ ਆ ਸਨੋਹ ਹੀ ਪਿਘਲੀ ਜਾਂਦੀ ਆ ਦਰਿਆ ਇੱਥੇ ਫਿਰ ਲਾ ਦਿੱਤਾ ਆਪਾਂ ਤੁਹਾਡਾ ਭਲਾ ਜੀ ਆਪਣੇ ਟਰੱਕ ਨੇ ਤਾਂ ਸਿਰਾ ਹੀ ਲਾਇਆ ਪਿਆ ਕਰ ਲਓ ਗੱਲ ਕਿੰਨਾ ਪਾਣੀ ਇਕੱਠਾ ਕੀਤਾ ਪਿਆ ਚਲੋ ਦੂਜੀ ਵਾਰੀ ਥਾਣੀ ਚੜ੍ਹਦੇ ਹਾਂ ਦੇਖਦੇ ਆਵਾਜ਼ ਬਸ ਚਲੋ ਜੀ ਬਾਈ ਜੀ ਆਪਣੇ ਯਾਰ ਮੈਟ ਫਿਰ ਗੰਦੇ ਹੋ ਗਏ ਦੋਵੇਂ ਬਾਕੀ ਆਪਣਾ ਟਰੱਕ ਸਾਫ਼ ਆ ਮੈਟ ਯਾਰ ਮਿੱਟੀ ਬੜੀ ਸੀ ਤੁਹਾਨੂੰ ਪਤਾ ਨਾ ਕੱਲ੍ਹ ਯਾਰਡ ਫਿਰ ਮੀਂਹ ਪਿਆ ਸੀ ਯਾਰਡ ਗਿੱਲਾ ਸੀ ਤਾਂ ਚਲੋ ਬਾਈ ਜੀ ਹੁਣ ਫਿਰ ਮੈਂ ਥੱਕ ਗਿਆ ਅੱਜ ਕਿਉਂਕਿ ਆਪਾਂ ਰਾਤ ਦੇ 11 ਵਜੇ 'ਤੇ ਜਾਗਣ ਦੇ ਹਾਂ ਟਾਈਮ ਪਤਾ ਕੀ ਹੋ ਗਿਆ ਜੀ ਰੱਬ ਤੁਹਾਡਾ ਭਲਾ ਕਰੇ ਜੇ ਚਾਬੀ ਲਾ ਕੇ ਵੇਖਦੇ ਮੈਨੂੰ ਤਾਂ ਨਹੀਂ ਪਤਾ ਟਾਈਮ ਕਿੰਨਾ ਹੋਇਆ ਪਰ ਨੀਂਦ ਆਉਂਦੀ ਬਹੁਤ ਜ਼ਿਆਦਾ ਅਤੇ ਟਾਈਮ ਹੋ ਗਿਆ ਆ ਜਾ ਆ ਗਈ ਟਾਈਮ ਹੋ ਗਿਆ 5 ਵੱਜ ਗਏ ਬਈ ਸੋ ਆਪਣੀ ਹੋ ਗਈ ਬਸ ਹੁਣ ਨੀਂਦ ਆ ਗਈ ਆ ਹੁਣ ਮੈਂ ਰੋਟੀ ਖਾ ਕੇ ਸੌਣ ਦੀ ਕਰਨੀ ਆ ਅਤੇ ਆਪਾਂ ਤੁਹਾਨੂੰ ਫਿਰ ਸਵੇਰੇ ਮਿਲਦੇ ਹਾਂ ਠੀਕ ਆ ਜਦੋਂ ਆਪਾਂ ਉੱਠਾਂਗੇ ਚੰਗਾ ਮਿੱਤਰ ਓਕੇ ਗੁੱਡ ਨਾਈਟ ਬਾਏ ਬਾਏ ਕਿਉਂਕਿ ਅਸੀਂ ਪਿੱਛੇ ਪਿੰਡਾਂ ਚ ਸਵਰਾਜਾਂ ਦੀ ਲੰਬ ਕਢਾਈ ਆ ਛੱਡ ਨਹੀਂ ਸਕਦੇ ਡਰਾਈਵਰੀ ਅਸੀਂ ਕੋਈ ਪੰਪ ਤੇ ਆਪਾਂ ਨਿਕਲਣ ਲੱਗੇ ਇੱਥੇ ਆਪਾਂ ਟਰੱਕ ਲਾਇਆ ਸੀ ਆਪਾਂ ਤੁਰ ਲੱਗੇ ਮਾੜਾ ਤੇਲ ਪਵਾ ਲਈਏ ਤੇਲ ਆਪਣਾ ਕੱਢੀਏ ਡੈਫ ਦੇ ਤੇਲ ਦੋਵੇਂ ਚੀਜ਼ਾਂ ਪਵਾ ਕੇ ਫਿਰ ਆਪਾਂ ਟ੍ਰਿਪ ਸ਼ੁਰੂ ਕਰਦੇ ਹਾਂ ਆਪਣਾ ਚਲੋ ਆ ਜਾਓ ਹੋਰ ਬਾਈ ਕਿਵੇਂ ਹੋ ਠੀਕ ਠਾਕ ਜੇ ਗੁੱਡ ਮਾਰਨਿੰਗ ਅਗਲਾ ਦਿਨ ਚੜ੍ਹ ਗਿਆ ਆਪਣਾ ਥੋੜ੍ਹਾ ਇੰਨਾ ਟਾਈਮ ਹੋ ਗਿਆ 2 ਵੱਜ ਗਏ ਗੁੱਡ ਮਾਰਨਿੰਗ ਕਹਿੰਦੀ ਗੁੱਡ ਆਫਟਰਨੂਨ ਹੋ ਗਈ ਹੁੰਦੇ ਫੋਟੋ ਵਧੀਆ ਹੀ ਨਹੀਂ ਆਉਂਦੀਆਂ ਚਲੋ ਇੱਥੇ ਠੀਕ ਆ ਬਾਈ ਅਤੇ ਗੱਲ ਇਹ ਤਾਂ ਬਾਈ ਆਪਾਂ ਤੁਰ ਪਏ ਰਾਤੀ ਯਾਰ ਡਰਾਈਵ ਕਰਨ ਨੂੰ ਮਨ ਨਹੀਂ ਰਾਤੀ ਸੋ ਫਿਰ ਰਾਤੀ ਸੁੱਤੇ ਰਹੇ ਆਪਾਂ ਦਿਨੇ ਉੱਠੇ 10 ਵਜੇ ਉੱਠੇ ਸੋ ਫਰੈਸ਼ ਫਰੁਸ਼ ਹੋ ਕੇ ਨਹਾ ਧੋ ਕੇ 1 ਘੰਟਾ ਹੋ ਗਿਆ ਚਲਾਉਂਦੇ ਨਾ ਆਪਾਂ ਨੂੰ ਅਤੇ ਬਸ ਹੁਣ ਵਾਪਸ ਜਾ ਰਹੇ ਹਾਂ ਕਨੇਡਾ ਨੂੰ ਅਤੇ ਸਫ਼ਰ ਆਪਣਾ ਪਿਆ 740 ਕਿਲੋਮੀਟਰ ਦਿਖਾਉਂਦੇ ਤੁਹਾਨੂੰ ਅੱਗੇ ਕੀ ਕੀ ਬਣਦਾ ਹੋਰ ਆਪਾਂ 6 ਘੰਟੇ ਤੱਕ ਬਾਰਡਰ ਟੱਪ ਜਾਣਾ ਸਿੱਧਾ ਰਾਤੀ ਪਹੁੰਚ ਜਾਂਗੇ 9 ਵਜੇ ਆਪਾਂ ਪਹੁੰਚ ਜਾਂਗੇ ਆਪਣੇ ਡਿਲੀਵਰੀ ਵਾਲੀ ਲੋਕੇਸ਼ਨ 'ਤੇ ਉੱਥੇ ਡਿਲੀਵਰੀ ਕਰਕੇ ਫਿਰ ਡਨ ਫਿਰ ਚੱਲਾਂਗੇ ਘਰਾਂ ਨੂੰ ਤੁਹਾਨੂੰ ਅੱਗੇ ਸਭ ਕੁਝ ਦਿਖਾਉਂਦੇ ਹਾਂ ਅਤੇ ਚਲੋ ਜੁੜੇ ਰਹੋ ਨਾਲ ਮਾਣ ਕਰਦੇ ਨੇ ਮਾਪੇ ਮਿੱਤਰਾਂ ਕਿ ਡਾਂਗ ਚ ਕੋਕੇ ਜੜਦੇ ਨੇ ਉਹ
ਕੁਛ ਦਿਨ ਦੀ ਰੋਟੀ ਨਾ ਖਾ ਕੇ ਅਗਲੇ ਪਿਛਲੇ ਰੋਟੀ ਜੋਗੇ ਕਰਦੇ ਨੇ। ਅਸੀਂ ਮਾੜੇ ਟਾਈਮ ਦੀਆਂ ਘੜਾ ਲਈਆਂ ਚੀਕਾਂ ਮਿੱਤਰ ਕਹਿੰਦੇ ਟਨਲ ਆ ਗਈ ਐਡਾ ਤਕੜਾ ਪਹਾੜ ਪਾਈ ਜਿਹਨੇ ਕੱਟ ਕੇ ਵੀ ਚੋਟਾਂ ਨਾਲ ਕੱਢੀ ਹੋਈ ਹੈ। ਟਨਲ ਦਾ ਨਾਂ ਹੈਗਾ ਲੀ ਹਾਈ ਟਨਲ। पिछे टोल प्लाजा देख लाने तुम टोल पे करके आप आए हैं साइड ही ट्रक ला लिया। सो मेरा तो चाह बनाई है क्योंकि सुस्ती बहुत पी जाती है चाह तो बिना तुम पता मजा नहीं होना। चाह बनाते हैं नाल बिस्कुट जो खाते हैं तो फिर अगे जाके पंप पुंप तो कुछ खाने लगते हैं कुछ कुछ मिल गया मैगडी पुगड़ी सबे सूबे वगैरह कुछ मिल गया आप चक देने बटे तो चलो मैं जरा चाह बना रोड पर ही लाया आप साइड के शोल्डर पर ज्यादा बहुत पर देखियो कि ज्यादा रोड से लाया आ सारा खाली है बई और लेना उतो शुरू नहीं चिट्टी लैन ना। सो आप रोड तो वाह बई हट के लाया इधर सो सेफ है ठीक है जी। चलो मैं यार चाह बना गल तो थोड़ा मैं एक चीज़ दिखा जो उदन मैं स्नो नहीं साफ की किदा की अज साइड रेलिंग देख देना पर तुम दिखा रेलिंग बहर उतर के दिखाने अज रेलिंग नहीं लगी बई जी इतों ये उत्ते पैर रख के मदों इदा स्नो साफ की अद्धी राती तो आते चल साइड तो खाई जी है ना वो पूरा प्लेन ही उस साइड तो घा जी लगा जी मतलब रोड के नाल पैरल ही कम तो ये उत्ते पैर रख के बड़े ध्यान ना रखे पैर पैर रख के ध्यान ना रख रख के बई जी स्नो साफ की थी। सो है तो रिस्क जहा पर कर सकते हैं वो जरूरी ही क्योंकि वो टाइम भी सवेर के चार बज चले दिन चढ़ने वाला ही नहीं चार नहीं साढ़े पांच हो गए ही सो क्लीन करनी जरूरी। सो आप उदन क्लीन की चलो मैं जरा चाह बना ला। ओ यार मित्रो ओ यार अपना चाह वाला कप घर रह गया आप डिस्पोजल गलास ही बनाने हम की कर सकते तो यार मैं याद ही भुल गया लिया लैट्स सी ते नाल आप खाने कड़ते हैं बिस्कुट बिस्कुट जे यार ना अजवैन वाले बिस्कुट पे ही हाँ है जो मैं दिखा खोल के एक मिनट होगी होगी क्या बिस्कुट ही थोड़ी है बनी नहीं गल जो तीह सेकेंट और ला दें दो मित्रो बिस्कुट तैयार रह गए चार पाँच ही है पर अजवैन वाले बिस्कुट ना होंगे घेंट घेंट है कम गल बहुत है वो तेरा भला जी वो गलास नू की हो गया गलास ही सुंगड़ गया या यार प्लास्टिक का सुंगड़ ही गया एक ही शेप जी बन गई थी कर लो गल और जो मैं नवा गलास कट दें तो गलास ओकना अपने तो वादू पे सराई लग गया गला ही सुंगड़ गया यार माई बैड हो गया काम माई बैड चलो दूजे गलास च शिफ्ट कर दे मटीरियल डोल ना जाइए पत्ती चल गुलाब जारे का की हाल हो गया यार चलो मैं अंदर दुध दुध पाव फिर कर दें गल लो भाई चाह बन गई आ बेचारा गिलास की हालत खराब हो गई गर्म ना प्लास्टिक के गिलासा जब भी है वैसे तो पर चलो मैं पहली दूजरी बनाई जाए मैं चाय उदा मैं कप जी बना नाल खाधे ना उन्हें बिस्कुट मैं कि चलो खा खू गया आप कर दें गल मैं मैं जल्द चाह जी पीला चलो भाई बॉर्डर अपना तो रह गया वा कि रह गया नहीं बॉर्डर तो पता नहीं सफर अपना 495 रह गया सो आप खिंच देना भी और 5 घंटे तक चलो बाकी अगर मिलते लो मित्रो पंप तो आप आ गए ट्रक लाता चलाते आप हो गया 3 घंटे हो गए जिदा वेख सकते ठीक है 3 घंटे हो गए इन्हों पर फिर ऑफ ड्यूटी पा दीए ठीक है जी चलो जी ऑफ ड्यूटी तो हूँ ना कुछ खाने चलीए इतने अंदर साबे है साबे लैके आना यार हूँ खाने तो मन नहीं है यार साबे खाने भाई जी जमा मन नहीं करता पर खाना पैंता की करिए मजबूरी
चलो लो बी जी आप गए नैगरा फॉल वाले बार्डर से बफलो वाला बार्डर इन्हू कहें तो इतों अपना रह गया वेख सकते बार्डर अपना रह गया वा 4.8 किलोमीटर रह गया बॉर्डर क्रॉस करते हैं तो मीह आ गया हमने वधिया ही वैदर एकदम इतने मीह आ गया सैड से सदे हाथ से समुद्र लगता पानी समुद्र लगता चलो अच्छे तुम मैं बॉर्डर से विखा मैं तुम्हें किन्ने दिनों वीडियो बॉर्डर नहीं ना क्रॉस करते विखाया अभी तुम बॉर्डर खाने इतना रश रुश घट ही होता ए हो क्योंकि रात का टाइम हो गया 1:40 हो गया पौने 2 ही हो गए सवेर के तुम बॉर्डर से मिलते हैं ठीक है बाकी उसे तुम अब वीडियो रिकॉर्ड करते हैं माड़ी मोटी जी आज करके ये है इतों का अमरीका का लास्ट एग्जिट आज तो लिखा ना उत्तर वेखो देखा लास्ट एग्ज US एग्जिट ये उन्होंने आ गई बई इतों मुड़ जाओ अगे आना लगा कनेडा आ एग्जिट आ लास्ट एग्जिट US का हूँ इतों अगे सीधा कनेडा ही है लो बई आप बॉर्डर वाला ब्रिज चढ़न लगे नैगरा क्विंस्टन लिविस्टन ला ठीक है जी तो गल इतना इतने हूँ अद्धा पुल है अमरीका च अद्धा है कनेडा च कपड़े पिछे कर लिए क्योंकि ऑफिसर नूं सारा कुछ दिखना चाहिए आन कितों हाँ जी बाई जी बॉर्डर ते खलोते हैं चक्कर पै गया एक अपना मेरा कस्टम नहीं क्लीयर कोई इशू जहाँ आ तो मैं कैमरा अपना कर दा इशू आ भाई कस्टम नहीं क्लीयर तो हूँ इतने मैं वेट करनी पैनी 3-4 घंटे क्योंकि कस्टम क्लीयर कराते कराते नॉर्मली 3-4 घंटे तो लंघ ही जाते हैं सर आप 3-4 घंटे भी इतने पवेंगे बॉर्डर से तो इतने आप शूट नहीं कर सकते बट मैं स्टिल कर रहे हैं सो गल इदा हूँ इतने रेंदे की बनता रोज़ कोई ना कोई नवे झंझट जे पंगे पेंदे रेंदे मलाया साहब यह हम कस्टम नहीं क्लीयर कस्टम क्लीयर 3 घंटे लग जाने बुक अपनी ऑलमोस्ट हूँ मुकन ही वाली है मैं लगता अपनी इतने 8 घंटे रुकना पैना जा यार धक्का ही होंगे मैं लाया साहब यह हूँ करते फोन फाने इन्होंने कस्टम वाले तो कराइए क्लीयर तो फिर मैंने अगर की बनता है उदा भी थक गए मैं लो भाई वेख लो बार्डर तुम मैं कहना बार्डर विखाने चंगा बार्डर वेखन दिया मूवी हूँ 4-5 घंटे बार्डर ही वेखना तो ना तू भी विखाऊ हूँ मैं ताकि रीझ पूरी करनी रीझ मेरी पूरी हो गई नहीं जाए जी बार्डर विखाने चक्कर च वेख लो बार्डर आते बार्डर जिन्ना चर मर्जी वेखी जाओ तुम आह बार्डर सारा सारा दिन ही तुम बार्डर ही दिखूँ ठीक है 2:30 बज गए तो बस हम वेखियो किन्ने टाइम इतने बजता अपने जो बार्डर नहीं अपना कस्टम नहीं क्लीयर होता शीशा साफ करते हैं तुम चंकी तरह बार्डर विखाते हैं कहना रब से सुन लेना फिर इदा ही होता फिर चलो बाकी चलता रहा बई यही तो ट्रैकिंग आ ट्रैकिंग ये चीज़ा ना तो फिर फायदा ही की आ पिछे बूथ वा आ बूथ वा जिते आप क्रॉस करी ना बार्डर तो आ जिते ट्रक लंघ दिया ये बूथ और ट्रक निकल गया जिदा इतने सारे पेपर उपर देगा चैकिंग करा लगती है निकल जीता आराम बार्डर ही है तो बस हूँ विखाने तुम लंबा ही अज बार्डर जिन्ना चर नहीं क्लीयर होता अपना बंदा किड्डा लकी यार चला घर आओ जान दिया अं इतें बैठे जा यार माड़ी हो हो की करिए यार हम 2:30 बजे आ नींद भी नहीं आनी जो लम्बे पै गए कम खराब जो होना यार समझ नहीं लगन की करिए 3-4 घंटे होना जिन्ना चर क्लीयर नहीं होता चलो दस दें की बनता अगे अगे लो भाई हो गया कस्टम क्लीयर अपना टाइम हो गया सवेर के 5:30 ठीक है जी तो चलो मैं मिनट मिनट अंदर ऑफिसर ना गल करके आवा तो फिर हम निकलते हैं आ जाओ लो भाई लग गई स्टैंप अपने हूँ काम घैंट हो गया अपन निकलीए मिनटों में ट्रक लै गए हूँ तो हूँ इस बस सीधा भाई हम मैं डिलीवरी लोकेशन पर जाना देख सकते जिंदगी मेरी सवेर तो 11 बजे का मैं जागन दिया भाई तो गल इदा 11 का जागन हूँ बस हो गई पर डिलीवरी करनी जरूरी है कैमरा अपने कर लीए डिलीवरी करनी भाई जरूरी हूँ मैं सीधा लोकेशन देना लोकेशन 24/7 है मैं थकिया मैं पूरा पाया बट डिलीवरी करके आप फिर ही सोवे हिम्मत नहीं हार 3 घंटे पे इतने अपने लंघ गए चलो की कर सकते मैं जरा हूँ
ਖੋਲੀਏ ਟਰੱਕ ਤੇ ਆਪਾਂ ਨਿਕਲੀਏ ਯਾਰ ਤੋਂ ਮੀਂਹ ਪਈ ਜਾਂਦਾ ਕੱਲ ਇੱਦਾਂ ਹੋਣਾ ਇੱਥੋਂ ਆਪਾਂ ਤੁਰਨਾ ਜਦੋਂ ਤੇ ਹੁਣ ਅੱਗੇ ਆ ਲਾਈਟ ਜਦੋਂ ਲਾਈਟ ਬਲਿੰਕ ਆਉਂਦੀ ਨਾ ਤਾਂ ਟੱਪ ਦੇ ਟੋਲ ਵਾ ਪਹਿਲਾਂ ਇਹਨਾਂ ਨੂੰ ਪੈਸੇ ਦਈਏ ਇਵੇਂ ਭੁੱਖੇ ਨੰਗੇ ਹੀ ਐਵੇਂ ਮੈਂ ਲਾਇਆ ਹਿਸਾਬ ਜਦੋਂ ਵੜਾ ਉਹ ਬਤਾਲੀ ਡਾਲਰ ਤੇ ਟੋਲ ਹੀ ਲੈ ਜਾਂਦੇ ਆ ਤੇ ਫਿਰ ਕੀ ਆ ਦਈਏ ਇਹਨਾਂ ਨੂੰ ਟੋਲ ਤੇ ਆਪਾਂ ਨਿਕਲੀਏ बन गई गल चलो चलिए हूं आज ਕਿੰਨਾ ਲੱਗਾ ਟੋਲ $42 ਅੱਛਾ ਜੀ ਮਸ਼ਕਰੀਆਂ ਕਰਦੇ ਜੀ ਤੁਸੀਂ ਸਾਡੇ ਨਾਲ ਚਲੋ ਮਿੱਤਰੋ ਹਨੇਰਾ ਹੋ ਗਿਆ ਇੱਥੇ ਹੁਣ ਮੈਂ ਤਾਂ ਟਾਕੇ ਕਰਦਾ ਗੱਲ ਨਹੀਂ ਤਾਂ ਮੈਨੂੰ ਕੁਛ ਪਿਆ ਨਹੀਂ ਆ ਕੋਈ ਪਾਣੀ ਨਾ ਦੇਈ ਇਹਨਾਂ ਦਾ ਡੰਡਾ ਡੁੰਡਾ ਟੋਲ ਵਾਲਾ ਚਲੋ ਲਓ ਮਿੱਤਰੋ ਪਿਕਅਪ ਲੋਕੇਸ਼ਨ 'ਤੇ ਮੈਂ ਗਿਆ ਨਹੀਂ ਉੱਥੇ ਮੈਂ ਫੋਨ ਕੀਤਾ ਅਤੇ ਉਹ ਕਹਿੰਦੇ ਅੱਜ ਜਿਹੜੀ ਲੋਕੇਸ਼ਨ ਹੈਗੀ ਆ ਬੰਦ ਕਿਉਂਕਿ ਅੱਜ ਪਤਾ ਨਹੀਂ ਕਿ ਬਲੈਕ ਫਰਾਈਡੇ ਆ ਕੋਈ ਲੌਂਗ ਵੀਕਐਂਡ ਜਾਂ ਕਹਿ ਰਿਹਾ ਤਾਂ ਲੌਂਗ ਵੀਕਐਂਡ ਹੈ ਤਾਂ ਨਹੀਂ ਆ ਪਰ ਇਹ ਤਾਂ ਲੌਂਗ ਵੀਕਐਂਡ ਅਮਰੀਕਾ 'ਚ ਹੀ ਆ ਕੈਨੇਡਾ ਨਾਲ ਪਤਾ ਨਹੀਂ ਕੀ ਹੋ ਗਿਆ ਉਹ ਅੱਜ ਬੰਦ ਆ ਸੋ ਡਿਲੀਵਰੀ ਕੱਲ੍ਹ ਕਰਾਂਗੇ ਸੋ ਕੱਲ੍ਹ ਹੋਰ ਵੀ ਕਰ ਆਊਗਾ ਡਿਲੀਵਰੀ ਸੋ ਆਪਾਂ ਹੁਣ ਇੱਕ ਦੋ ਦਿਨ ਕਦੇ ਰੈਸਟ ਕਰਾਂਗੇ ਅਤੇ ਬਾਈ ਅੱਜ ਬਹੁਤ ਥੱਕ ਗਿਆ ਮੈਂ ਕਿਉਂਕਿ ਆਪਾਂ 11 ਵਜੇ ਤੋਂ ਜਾਗਣਦੇ ਹਾਂ ਅਤੇ ਰਾਈਟ ਨਾਓ ਟਾਈਮ ਹੋ ਗਿਆ ਜੇ ਤੁਸੀਂ ਵੇਖ ਸਕਦੇ ਜੀ 7:15 ਹੋ ਗਏ ਠੀਕ ਆ 7:15 ਹੋ ਗਏ ਆ ਅਤੇ ਚਲੋ ਬਾਈ ਹੁਣ ਮੈਂ ਫਿਰ ਕਰਦਾ ਇੱਥੇ ਵੀਡੀਓ ਐਂਡ ਬਾਕੀ ਮੈਨੂੰ ਦੱਸਿਓ ਤਾਂ ਵੀਡੀਓ ਕਿਵੇਂ ਲੱਗੀ ਤੁਹਾਨੂੰ ਜੇ ਵਧੀਆ ਲੱਗੀ ਤਾਂ ਬਾਈ ਜੀ ਲਾਈਕ ਕਮੈਂਟ ਅਤੇ ਸਬਸਕ੍ਰਾਈਬ ਪਲੀਜ਼ ਕਰਿਆ ਕਰੋ ਠੀਕ ਹੈ ਜੀ ਬਾਕੀ ਇੰਨਾ ਕੀ ਆ ਤੁਹਾਨੂੰ ਇੰਨਾ ਕੀ ਕਹਿ ਸਕਦੇ ਹਾਂ ਹੋਰ ਕੀ ਕਹਿ ਸਕਦੇ ਹਾਂ ਬਾਕੀ ਚਲੋ ਲਵ ਯੂ ਸਾਰਿਆਂ ਨੂੰ ਬਾਏ ਬਾਏ